ਸੁੱਖੇਵਾਲ ਪਿੰਡ ਦੇ ਵਿੱਚ ਵੀ ਕਾਊਂਟਿੰਗ ਜਿਹੜੀ ਆ ਮੁਕੰਮਲ ਹੋ ਚੁੱਕੀ ਹੈ। ਕੁਲਵੰਤ ਕੌਰ ਜਿਹੜੇ ਨੇ ਉਹ ਪਿੰਡ ਦੇ ਨਵੇਂ ਸਰਪੰਚ ਬਣ ਗਏ ਨੇ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਪਟਾਕੇ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ। ਦੀਵਾਲੀ ਤੋਂ ਪਹਿਲਾਂ ਹੀ ਦੀਵਾਲੀ ਜਿਹਾ ਮਾਹੌਲ ਜਿਹੜਾ ਹੈ ਉਹ ਪਿੰਡ ਦੇ ਵਿੱਚ ਬਣਿਆ ਹੋਇਆ ਹੈ। ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਪਿੰਡ ਸੁੱਖੇਵਾਲ ਦੇ ਵਿੱਚ ਕੁਲਵੰਤ ਕੌਰ ਨੂੰ ਸਰਪੰਚ ਚੁਣ ਲਿਆ ਗਿਆ। ਹਾਲਾਂਕਿ ਅਸੀਂ ਬਹੁਤ ਸਾਰੀ ਥਾਵਾਂ 'ਤੇ ਦੇਖਦੇ ਹਾਂ ਜਿੱਥੇ ਫੀਮੇਲਸ ਦੇ ਲਈ ਯਾਨੀ ਕਿ ਵੂਮੈਨ ਦੇ ਲਈ ਸੀਟ ਰਿਜ਼ਰਵ ਹੁੰਦੀ ਹੈ, ਉੱਥੇ ਜ਼ਿਆਦਾਤਰ ਮਹਿਲਾ ਦੇ ਜਾਂ ਤਾਂ ਪਤੀ ਜਾਂ ਉਹਨਾਂ ਦੇ ਪਿਤਾ ਜਾਂ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ ਚਾਹੇ ਉਹਨਾਂ ਦਾ ਬੇਟਾ ਹੋਵੇ ਤਾਂ ਉਹੀ ਸਰਪੰਚੀ ਕਰਦੇ ਹੋਏ ਨਜ਼ਰ ਆਉਂਦੇ ਨੇ। ਸਿਰਫ ਨਾਮ ਦੇ ਹੀ ਜੋ ਮਹਿਲਾ ਹੁੰਦੀ ਹੈ ਉਹ ਸਰਪੰਚ ਨਹੀਂ ਹੁੰਦੀ ਹੈ। ਪਰ ਇਹ ਵੀ ਦੱਸ ਦਈਏ ਕਿ ਹੁਣ ਮਹਿਲਾਵਾਂ ਜਿਹੜੀਆਂ ਨੇ ਉਹ ਪੜ੍ਹੀਆਂ ਲਿਖੀਆਂ ਹੋ ਗਈਆਂ। ਇਹੀ ਕਾਰਨ ਹੈ ਕਿ ਉਹ ਖੁਦ ਵੀ ਪਿੰਡ ਦਾ ਵਿਕਾਸ ਕਰਦੀਆਂ ਨੇ। ਅਸੀਂ ਪੂਰੇ ਪੰਜਾਬ ਤੋਂ ਅਜਿਹੀਆਂ ਤਸਵੀਰਾਂ ਵੀ ਦੇਖੀਆਂ ਜਿੱਥੇ ਇੱਕ ਇੱਕ ਮਹਿਲਾ ਸਰਪੰਚ ਨੇ ਪਿੰਡ ਦੀ ਨੁਹਾਰ ਜਿਹੜੀ ਆ ਉਹ ਬਦਲ ਕੇ ਰੱਖ ਦਿੱਤੀ। ਅੰਮ੍ਰਿਤਸਰ ਦੇ ਪਿੰਡ ਸੁੱਖੇਵਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੀਵਾਲੀ ਤੋਂ ਪਹਿਲਾਂ ਹੀ ਦੀਵਾਲੀ ਜਿਹਾ ਮਾਹੌਲ ਬਣਿਆ ਹੋਇਆ ਹੈ। ਅਤੇ ਸਰਪੰਚ ਬਣਨ ਤੋਂ ਬਾਅਦ ਕੁਲਵੰਤ ਕੌਰ ਨੇ ਕੀ ਕੁਛ ਕਿਹਾ ਤੁਹਾਨੂੰ ਸੁਣਾਉਣੇ। इस वक्त असी खड़े हाँ पिंड सुखेवाल जिते के पंचायती चोणां दा रिजल्ट आ चुकिया वा तां वड्डी जित जिहड़ी आ ओह हासिल कर चुके ने। तां साडे नाल कैंडीडेट मौजूद ने जिन्हां ने वड्डी जित सुखेवाल पिंड तों हासिल कीती आ। माता जी तुहाडे उपर पिंड ने पूरा फेथ जताया वा प्योर दे जिहड़े आ किहड़े किहड़े काम ओह कीते जाणगे पिंड दे जिहड़े वी रहिंदे आ सारे कीते जाण। धन्नवाद सारे सुखेवाल दा। ਜਿਵੇਂ ਪਿੰਡ ਦੇ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਆ, ਉਹਨਾਂ ਦੇ ਆਧਾਰ ਤੇ ਪਹਿਲੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ? ਹਾਂਜੀ ਹਾਂਜੀ ਇਦਾਂ ਹੀ ਕੀਤੇ ਜਾਣਗੇ ਜੀ, ਪਹਿਲੇ ਆਧਾਰ ਤੇ ਕੀਤੇ ਜਾਣਗੇ ਕੰਮ। ਵਿਕਾਸ ਜਿਹੜਾ ਇਹ ਤਾਂ ਸਾਡੇ ਨਾਲ ਉਹਨਾਂ ਮਾਤਾ ਜੀ ਦੇ ਬੇਟੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੱਡੀ ਜਿੱਤ ਜਿਹੜੀ ਆ ਹਾਸਲ ਕੀਤੀ ਗਈ ਆ, ਪਿੰਡ ਵਾਲਿਆਂ ਨੇ ਤੁਹਾਡੇ ਉੱਪਰ ਫੇਥ ਜਤਾਇਆ ਵਾ, ਪਿਓਰ ਦੇ ਆਧਾਰ ਤੇ ਜਿਹੜੇ ਉਹ ਕਿਹੜੇ ਕਿਹੜੇ ਕੰਮ ਰਹਿੰਦੇ ਨੇ ਉਹ ਪਹਿਲਾਂ ਕੀਤੇ ਜਾਣਗੇ? ਜੋ ਵੀ ਮੈਂ ਨਗਰ ਪੰਚਾਇਤ ਸੁੱਖੇਵਾਲ ਦਾ ਤਹਿ ਦਿਲੋਂ ਭਰਾਵਾਂ ਅਤੇ ਭੈਣਾਂ ਦੇ ਬਜ਼ੁਰਗਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਮੇਰੇ ਮਾਤਾ ਸਿਰ ਐਡਾ ਵੱਡਾ ਫਤਵਾ ਸਿਰਾ ਬੰਨਿਆ। ਪਹਿਲਾਂ ਤਾਂ ਨਗਰ ਸੁੱਖੇਵਾਲ ਦਾ ਪੰਚਾਇਤ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ ਕਿ ਜਿਹੜਾ ਮਾਤਾ ਜੀ ਨੂੰ ਸਰਪੰਚ ਚੁਣ ਕੇ ਅਤੇ ਅੱਗੇ ਲਿਆਂਦਾ ਅਤੇ ਹੋਰ ਜਿਹੜੇ ਪਿੰਡ ਦੇ ਸਾਡੇ ਰਹਿੰਦੇ ਅਧੂਰੇ ਕੰਮ ਆ ਵਿਕਾਸ ਦੇ ਰਹਿੰਦੇ ਆ। ਮੌਜੂਦਾ ਸਰਕਾਰ ਭਗਵੰਤ ਸਿੰਘ ਮਾਨ, ਹਰਭਜਨ ਸਿੰਘ ETO ਸਾਹਿਬ ਜਿਹੜਾ ਹੈ ਕੈਬਨਿਟ ਮੰਤਰੀ ਸਾਹਿਬ, ਉਹਨਾਂ ਦੇ ਦੇਸ਼ਾਂ ਨਿਰਦੇਸ਼ਾਂ 'ਤੇ ਜੋ ਵੀ ਪਿੰਡ ਦੇ ਵਿਕਾਸ ਜਿਹੜੇ ਅਧੂਰੇ ਰਹਿੰਦੇ ਆ ਉਹ ਪੂਰੇ ਕੀਤੇ ਜਾਣਗੇ, ਜੋ ਵੀ ਪਿੱਛੇ ਕਮੀਆਂ ਪੇਸ਼ੀਆਂ ਰਹਿ ਗਈਆਂ ਉਹ ਦੂਰ ਕੀਤੀਆਂ ਜਾਣਗੀਆਂ। ਕੀ ਮੁੱਦੇ ਨੂੰ ਲੈ ਕੇ ਜਿਹੜਾ ਵਾ ਸਰਪੰਚੀ ਲੜੀ ਗਈ? ਮੁੱਦਾ ਜੀ ਪਹਿਲੇ ਗੱਲ 'ਤੇ ਮੁੱਦਾ ਇੱਕ ਵੱਡਾ ਆਪਣੇ ਨਸ਼ੇ ਦਾ ਹੈ, ਦੂਸਰਾ ਆਪਣੇ ਪਿੰਡ ਦਾ ਵਿਕਾਸ ਜਿਹੜਾ ਹੈ ਉਹ ਬਹੁਤ ਢਿੱਲਾ ਸੀ। ਉਸ ਲੈਵਲ 'ਤੇ ਅਸੀਂ ਇਹਨੂੰ ਉੱਚੇ ਪਿੰਡ ਦੇ ਸਾਰੇ ਹੀ ਮੈਂਬਰਾਂ ਸਰਪੰਚਾਂ ਪੈਂਚਾਂ ਦੇ ਨਾਲ ਸਲਾਹ ਕਰਕੇ ਨੰਬਰਦਾਰਾਂ ਦੇ ਨਾਲ ਅਤੇ ਇਹਨੂੰ ਬੁਲੰਦੀਆਂ ਤੱਕ ਖੜਾਂਗੇ, ਜੋ ਵੀ ਅਧੂਰੇ ਕੰਮ ਰਹਿੰਦੇ ਉਹਨਾਂ ਨੂੰ ਸੰਪੂਰ ਚੜਾਵਾਂਗੇ। ਕੈਮਰਾਮੈਨ ਦੇ ਨਾਲ ਮੇਜਰ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ, ਜੰਡਿਆਲਾ ਗੁਰੂ।